ਮਾਤਾ ਸਾਹਿਬ ਕੌਰ ਜੀ ਗਰਲਸ ਕੋਲਜ, ਜੋ ਕਿ ਤਲਵੰਡੀ ਸਾਬੋ ਜ਼ਿਲ੍ਹਾ ਬਠਿੰਡਾ ਵਿਖੇ ਸਥਿਤ ਹੈ। ਇਹ ਕੋਲਜ ਆਪਣੇ ਇਲਾਕੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਆਪਣੀ ਸੇਵਾਵਾਂ ਨਿਭਾ ਰਿਹਾ ਹੈ। ਇੱਥੋਂ ਦਾ ਸਟਾਫ ਹਮੇਸ਼ਾ ਹੀ ਬੱਚਿਆਂ ਨੂੰ ਸਿੱਖਿਆ ਦੇਣ ਲਈ ਤਿਆਰ ਰਹਿੰਦਾ ਹੈ। ਬੀਤੇ ਦਿਨ ਕੋਲਜ ਵਿਖੇ ਬੀਤੀ 10 ਜਨਵਰੀ ਨੂੰ ਇੰਟਰ ਸਕੂਲ ਲਿਟਰੇਰੀ ਐਂਡ ਕਲਚਰਲ ਕੰਪੀਟੀਸ਼ਨ ਬੜੇ ਹੀ ਧੂਮਧਾਮ ਨਾਲ ਕਰਵਾਇਆ ਗਿਆ, ਜਿਸ ਦਾ ਸਾਡੀ ਟੀਮ ਨੇ ਦੌਰਾ ਕੀਤਾ। ਪੇਸ਼ ਹੈ ਪੰਜਾਬ ਪਲੱਸ ਟੀਮ ਵੱਲੋਂ ਇੱਕ ਰਿਪੋਰਟ। ਦੂਸਰੇ ਕਾਲਜਾਂ ਤੋਂ ਆਏ ਪ੍ਰਿੰਸੀਪਲ ਸਾਹਿਬਾਨ, ਸਤਿਕਾਰਯੋਗ ਮੈਂਬਰ ਸਾਹਿਬਾਨ SCPC, ਸਤਿਕਾਰਯੋਗ ਮਾਤਾ ਪਿਤਾ ਬੱਚਿਆਂ ਦੇ, ਅਤੇ ਬਹੁਤ ਹੀ ਸਾਡੇ ਪਿਆਰੇ ਸਤਿਕਾਰਯੋਗ ਬੱਚੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ। ਬਹੁਤ ਹੀ ਹਿੰਮਤ ਅਤੇ ਸ਼ਲਾਘਾਯੋਗ ਕਦਮ ਹੈ ਜੋ ਪ੍ਰਿੰਸੀਪਲ ਸਾਹਿਬ ਅਤੇ ਸਟਾਫ ਨੇ ਇੰਟਰ ਸਕੂਲ ਜੋ ਇੱਕ ਕੰਪੀਟੀਸ਼ਨ ਬੱਚਿਆਂ ਦੇ ਕਰਾਏ ਨੇ, ਇੱਕ ਤਾਂ ਬੱਚਿਆਂ ਨੂੰ ਮੁਕਾਬਲੇ 'ਚੋਂ ਤਰੱਕੀ ਕਰਾਂਗੇ। ਜੇ ਤੁਸੀਂ ਕਹੋ ਵੀ ਮੈਂ ਤਾਂ ਜੀ ਵੱਡੇ ਪਿਓ ਦੇ ਜੰਮ ਪਿਆ, ਨਾ ਮੈਂ ਜ਼ਮੀਨ ਵਾਲੇ ਜੰਮ ਪਿਆ, ਜ਼ਮੀਨਾਂ ਖਤਮ ਹੁੰਦੀਆਂ ਦੇਖੀਆਂ ਨੇ, ਅਸੀਂ ਗੁਰਦੇ ਦੇਖੇ ਨੇ, ਅਤੇ ਗਰੀਬ ਬੱਚੇ ਮਿਹਨਤ ਕਰਕੇ ਦੁਨੀਆਂ 'ਤੇ ਤਰੱਕੀ ਕਰਦੇ ਦੇਖੇ ਨੇ, ਇਹ ਕੰਮ ਸਾਰਾ ਮੈਂ ਮਾਂ ਪਿਓ ਨੂੰ ਵੀ ਕਹਿਣਾ ਕਿ ਬੱਚੀਆਂ ਨੂੰ ਪੜ੍ਹਾਓ, ਕੋਈ ਲੜਕੀ ਲੜਕੇ 'ਚ ਫਰਕ ਨਹੀਂ, ਜੇ ਲੜਕੀ ਕਾਬਲ ਹੈ ਕੋਈ ਲੜਕੇ ਨੂੰ 100 ਬਣਾਓ ਚੰਗੀ ਹੈ, ਜੇ ਲੜਕਾ ਨਲਾਇਕ ਹੈ ਉਹ ਦੋਵੇਂ ਹੀ ਚੰਗਾ ਹੈ। ਕਾਬਲ ਚਾਹੀਦਾ ਬੱਚਾ, ਚਾਹੇ ਲੜਕੀ ਚਾਹੇ ਲੜਕਾ, ਫਰਕ ਕਾਲਜ ਵੱਲੋਂ ਕਰਾ ਰਿਹਾ ਹੈ ਇੰਟਰ ਸਕੂਲ ਕੰਪੀਟੀਸ਼ਨ,
मैं सब तो पहला जो अच्छा उद्यम है उपराला है बच्चा तरक्की वास्ते उसकी शलाघा करदा। दूसरा जिथे धनवाद करता प्रिंसीपल साहब का उत्थे सारे बच्चों तो बच्चों के माता पिता को कहना चाहना कि अज तुसी इत्थे सारे आए हो ये सारे प्रबंध में ये सारा साडा कंपलैक्स देख के जाओ ताकि जो बच्चिया है इस तो पढ़ने वास्ते अच्छी जगह नेड़े और सस्ता और डिसिप्लिन जगह कोई नहीं तो सानू बहुत तो बहुत साड़ी अपने धियां पढ़ाना चाहिए इतने दाखिल करना चाहिए ताकि आप इस इलाका जो पछड़िया विद्या के पक्षों और लड़कियों का स्कूल का बहुत अच्छे वातावरण से मैं समझा सब तो अच्छा तो इतने बहुत तो बहुत बच्चे आओ तो ये कंपलैक्स भी तो इलाका भी इस कंपलैक्स के नाम तरक्की हैरी मान का बयान आया गा बयान है मैं भी रात टीवी देखे वैसे बहुत मैं लफ्ज सख्ता नहीं बढ़ता लेकिन देश के बच्चे जोड़ा लोग राज है ये हर बंदे सोच के मूँह चो बोलना चाहिए किसी मैं नहीं कहना कि मैं उन्होंने माड़ा खा हर बंदा आपके आप अच्छा कहना होएगा भी अच्छा लेकिन किसी जो बंदा अच्छा है तो मूँह चो एडे कौड़े लफ्ज इन्ने माड़े लफ्ज कदे नहीं कहने चाहिए लोग राज है सब वास्ते कुछ इस इंसाफ की लौड़ है जे असी मार धाड़ ही वोटा लेने लोग बंद कर इस करके जो लफ्ज वरत्या है वो लफ्ज की माफ़ी मंगनी चाहिए चोणा च भी जा रहे हो पता लगे तो ड्यूटी लगी है किस तरह की तैयारी चल रही है जिम्मे पहला धक्केशाही हुई है लगता किस तरह होगी देखो जो इन्होंने हालात कर छे वो तो यही है सारे सहयोग के नाल बहुत ही चंगे प्रोग्राम करवाते रहे हैं तो उम्मीद करते हैं कि अगे तो भी असी यह राबता कायम रखांगे तो चंगे सेध देने वाले प्रोग्राम इत्थे करवाते रहांगे। तो हुण मैं एक अनाउंसमेंट कर रही हाँ कि कुछ स्कूल्स के स्टूडेंट्स ने सानू गेस्ट आइटम्स करवाने लई रिक्वेस्ट की सी ते मैं बेनती करती हाँ उन्होंने बच्चों जेकर वो अपनी गेस्ट आइटम्स प्रजेंट करना चाहते हैं तो वह मंच से Thank you.
सारे स्टूडेंट्स, टीचर्स, प्रिंसिपल साहिबान, मैं सारे फतेह बुलाने लगा। वाहिगुरु जी का खालसा, वाहिगुरु जी की फतेह। मैं एक बारी चला गया सीगा, लेकिन प्रिंसिपल साहब कहते नहीं, दो मिनट दोबारा सानू एक आके इतने दो शब्द बोलने लगे। Thank you, sir. Thank you for being with us to grace the event. We are grateful to you. From Bharti Moses Hazri, Vishesh Mehman, Adhyapak Saiban, Ace School the Organizing Committee, Pyare Vidyarthi Sathiyo. जगजीत सर नूं मैं शुक्रिया कहना चाहती हाँ, क्योंकि जगजीत सर नूं एक कविता मेरी बड़ी पसंद है। सारिआं नूं मेरे भरो प्यार भरी सति श्री अकाल। ਗੱਲਾਂ ਨਾਲ ਨਹੀਂ ਸਾਰਣਾ ਏ ਕਰਕੇ ਵਖਾਉਣਾ ਮੈਂ, ਟੱਕੇ ਲੈਣੇ ਏ ਗੁਲਾਬ ਕਰ ਮੈਂ, ਮਾੜਾ ਟਾਈਮ ਫੇਰ ਦੂਰੋਂ ਦੂਰੋਂ ਚੱਕੋ ਏ, ਸਾਰਾ ਜੱਗ ਜਿੱਤ ਲੈਣਾ ਏ ਮੈਂ ਵੇਖ ਲਈ, ਫੇਰ ਕਦਮਾਂ ਚ ਰੱਖੂ ਬੇਬੇ ਬਾਪੂ ਦੇ, ਸਾਰਾ ਜੱਗ ਜਿੱਤ ਲੈਣਾ ਏ ਮੈਂ ਵੇਖ ਲਈ, ਫੇਰ ਕਦਮਾਂ ਚ ਰੱਖੂ ਏ। ਹੀਰਾ ਸਿੰਘ ਵਾਲਾ ਜਿਨ੍ਹਾਂ ਨੇ ਕਿ ਆਪਣੇ ਰੁਝੇਵੇਂ ਭਰਿਆ ਜੀਵਨ ਚੋਂ ਸਾਨੂੰ ਸਮਾਂ ਦਿੱਤਾ ਤੇ ਸਾਡੇ ਨਾਲ ਅੱਜ ਇੱਥੇ ਸਮਾਂ ਸਾਂਝਾ ਕੀਤਾ। ਨਾਲ ਹੀ ਮੈਂ ਧੰਨਵਾਦੀ ਹਾਂ ਤਹਿਸੀਲਦਾਰ ਸਾਹਿਬ ਓਮ ਪ੍ਰਕਾਸ਼ ਚਿੰਦਲ ਜੀ ਦਾ, ਜੋ ਆਪਣੇ ਬਿਜ਼ੀ ਕਰ ਸਕਣ, ਡਾਕਟਰ ਕਵਲਜੀਤ ਕੌਰ, ਤੇ ਮੈਂ ਮੰਚ ਤੇ ਸੱਦਾ ਲੈਣਾ ਚਾਹਾਂਗੀ ਤਹਿਸੀਲਦਾਰ ਓਮ ਪ੍ਰਕਾਸ਼ ਚਿੰਦਲ ਜੀ। ਸਾਰੇ ਹੀ ਮੁਕਾਬਲਿਆਂ ਦੇ ਨਤੀਜੇ ਸਾਡੇ ਕੋਲ ਪਹੁੰਚ ਚੁੱਕੇ ਨੇ, ਪਰ ਉਸ ਤੋਂ ਪਹਿਲਾਂ ਸਾਡੇ ਤੇ ਸਾਰੇ ਦਰਜਾ ਬਦਰਜਾ ਮਹਿਮਾਨ ਜਿਸ ਸਥਾਨ 'ਤੇ ਅਸੀਂ ਬੈਠੇ ਹਾਂ, ਮੈਂ ਉਸ ਸਥਾਨ ਵੱਲੋਂ ਸਾਰਿਆਂ ਨੂੰ ਇੱਕ ਫਤਿਹ ਬੁਲਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਗੁਰਤੇਜ ਸਿੰਘ ਜੀ ਸਾਡੇ ਮੈਂਬਰ ਐਗਜ਼ੀਕਿਊਟਿਵ ਐਸਜੀਪੀਸੀ ਤੇ ਪ੍ਰਿੰਸੀਪਲ, ਸਾਡੇ ਬਹੁਤ ਹੀ ਖਾਸ ਮਹਿਮਾਨ ਐਗਜ਼ੀਕਿਊਟਿਵ ਮੈਂਬਰ ਐਸਜੀਪੀਸੀ ਸਰਦਾਰ ਗੁਰਤੇਜ ਸਿੰਘ ਜੀ ਢੱਡੇ ਅੱਜ ਸਾਡੇ ਵਿੱਚ ਸ਼ਾਮਿਲ ਨੇ, ਤੇ ਅਸੀਂ ਦਿਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਸੂਝਵਾਨ ਗੁਰਤੇਜ ਸਿੰਘ ਜੀ ਢੱਡੇ ਅੰਤਰ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਅੰਮ੍ਰਿਤਸਰ thank you.
ਕਰ ਰਹੇ ਹਾਂ, ਬਹੁਤ ਬਹੁਤ ਧੰਨਵਾਦ। ਇਸ ਤੋਂ ਬਾਅਦ ਮੈਂ ਸਾਡੇ ਸੀਨੀਅਰ ਮੋਸਟ ਪ੍ਰੋਫੈਸਰ ਡਾਕਟਰ ਸਤਿੰਦਰ ਕੌਰ ਮਾਨ ਨੂੰ ਸੱਦਾ ਦੇਵਾਂਗੀ ਕਿ ਉਹ ਸਾਡੇ ਅੱਜ ਦੇ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕਰਨ। ਮੈਡਮ ਸਤਿੰਦਰ